वाहेगुरु जी का खालसा, वाहेगुरु जी की फतेह। परम सत्कारयोग साध संगत जीओ, अज असी गुरबाणी दे अंदर हैल्थ, हैप्पीनैस ते वैलबीइंग, सेहत, खुशहाली इत्यादि बारे गुरबाणी सानू की गाइडेंस देंदी है, इस लई गुरबाणी किहो जे ख्याल पेश करदी है। साडा अज दी विचार चर्चा उस दे उत्ते आधारित है। खाना पीना पवित्र है, दीतोन रिजक समाए। पातशाह जी ने जिन्ना भी खाना पीना दिता है, ए उसकी बख्शिश है, परमात्मा द्वारा दिता होया प्रसाद है। अन्न देवता, पानी देवता, बसंतर देवता लून पंजवां पाया किरत, तां होया पाक पवित्र। पापी स्यूतन गड्डियां थुक्कां पईयां, तित जित मुख नाम ना उचरे, बिन आवे रस खाए। पातशाह जी ने असी जीहा दे स्वाद दी गल करदे आ, पर जीहा तां कदे रजदी नहीं। साडी जबान कदे रजी है? आवर टेस्ट बड्स आर सच दैट वट एवर वी ईट, आवर मन नैवर गैट सैचुएटेड। ओ जिवें ज्यों पावक ईदन नहीं त्रापे, बिन हर कहाँ अघाई। जिस तरह अग दे विच जिन्ना मर्जी बालन पा दिओ, अग कदे नहीं रजदी। परमात्मा तो बिना, जद तक परमात्मा साढ़े अंदर संतोख बिरती पैदा नहीं होंदी, असी कदे भी नहीं रज सकते। फिर हरी रस जड़ा है, वो सारे ही रसां नूं साढ़े शरीर दे अंदर प्रफुल्लता तक पहुँचाउंदा है। नाम रस इज द ओनली रस थ्रू विच वी कैन रिलिश द थिंग्स वट एवर वी ईट। बट मन इज ऑलवेज इन ग्रीड, इट वोंट बी सैचुएटेड। इट इज सैचुएटेड ओनली एंड ओनली वैन वी कम इन द रियलम ऑफ गुरबाणी एंड टेस्ट एंड रिलिश नाम रस। थ्रू दैट वी बिकम कंटेंटेड। सो द की टू हेल्थ इज, की टू हैप्पीनेस इज, की टू वेल बीइंग इज दैट वी शुड फर्स्ट आस्क फॉर नाम। गुरबाणी विच बार बार सानू ताकीद की गई है, तू दाता दातार, तेरा दिता खावना, भगत जना के संग पाप गवावना। ओ माई लॉर्ड, इट्स यू दैट गिव अस द प्रोविजन्स इन द फॉर्म ऑफ फूड। तेरा ही दिता होया, विद योर ग्रेस वी रिलिश द फूड वट वी ईट। And with the association of godly people, our many of our vices are gone. Whatever we do in this world, for each and every of our deed, we are to prove ourselves that we have done it in a truthful manner, in a righteous manner. But if the things are done in the realm of greed, or we have tried to capture the ownership of others, or have tried to snatch the things from others, we are answerable in the God's court.
So, health, the concept of health as it stands today, is that we have a balance in our physical body, mind, and the spirit, and our social responsibility. If we have struck a balance between all the four, we are healthy, happy, and well-being is there. But if any of the ingredient of this faculties, if any of that is in short or is much more than what is needed, then we are not in a balance. For example, the physical body. Physical body, ਇਹ ਜੋ ਸਾਡੇ ਤ੍ਰੈ ਮਨ ਦੇਹੁਰੀ ਚੱਲੇ ਪਾਣੀ ਹਨ, ਵਾਟਰ ਐਂਡ ਫੂਡ ਇਜ਼ ਰਿਕੁਆਇਰਡ ਟੂ ਸਸਟੇਨ ਦਿਸ ਫਿਜ਼ੀਕਲ ਬੋਡੀ, ਬਟ ਇਟਸ ਨੋਟ ਓਨਲੀ ਏ ਬੈਲੈਂਸਡ ਕੰਪੋਜੀਸ਼ਨ ਆਫ ਫੂਡ ਐਂਡ ਵਾਟਰ ਦੈਟ ਵੀ ਨੀਡ, ਵੀ ਆਰ ਟੂ ਸੀ ਦੈਟ ਵੀ ਨੀਡ ਓਨਲੀ ਦੈਟ ਮਚ ਅਮਾਊਂਟ ਆਫ ਫੂਡ ਐਂਡ ਵਾਟਰ ਵਟ ਇਜ਼ ਰਿਕੁਆਇਰਡ ਬਾਈ ਅਵਰ ਬੋਡੀ. It's not that if we take too much, if we eat too much, then khaye badhaya pet, we are overweight, and overweight leads to so many diseases. Many of the diseases will crop up in this body if we have not done it in a judicious way. The judicious way is laid down like that, that you must strike a balance between the rest, food, and the activity. If you exercise more and eat less, you will also land to disease. If you eat much and do not do any activity, even that, it leads to many diseases. So, one must strike a balance between the needs of the physical body, the food we eat, and the activity that body has to do. The physical activity is much, much important for it. Tusi khada, khada, pita, parwan hai. Whatever we eat, we should eat what is given to us by God, and we can judiciously prove that it belongs to me. But jekar tan paraya hak paraya nanka us suar us gaaye gurpir hama taan pare jam murdar na khaaye. Whatever we eat, yeah, that should be earned in a honest way. Whatever we earn, that should be through honest means. And if we apply dishonest means, if we snatch away rights of others and we encroach upon rights of others, even then, they say, many, many, man mein chale vikar, there will be many, many diseases in the mind, in our mind. So, it's not that for physical body we need only physical food, we have to put in honest efforts for that also. Only then happiness will be there. Sukhi odo hi hovange, jadon sada man sukhi hoega. Mukh torte, je man changa hai, ਤਾਂ ਸਾਰੀਆਂ ਗੱਲਾਂ ਚੰਗੀਆਂ ਹੁੰਦੀਆਂ ਨੇ, ਪਰ ਜੇ ਕਿ ਮਨ ਦੇ ਵਿੱਚ ਵਿਕਾਰ ਨੇ ਤਾਂ ਕਿੰਨਾ ਵੀ ਚੰਗਾ ਖਾ ਲਓਗੇ ਤਾਂ ਇਹ ਅੰਦਰ ਕਈ ਤਰ੍ਹਾਂ ਦੇ ਤਨ ਦੇ ਉੱਤੇ ਰੋਗ ਉਪਜਣਗੇ, ਕਿਉਂਕਿ ਫਿਜ਼ੀਕਲ ਜਿਹੜਾ ਭੌਤਿਕ ਸਰੀਰ ਹੈ ਇਹ ਮਨ ਦੇ ਰਾਹੀਂ ਤਾਂ ਜੁੜਿਆ, ਆਪਣੀਆਂ ਜ਼ਰੂਰਤਾਂ ਵੀ ਤਾਂ ਮਨ ਦੇ ਰਾਹੀਂ ਦੱਸਦਾ। ਸੋ ਅਸੀਂ ਉਦੋਂ ਤੱਕ ਸੁਖੀ ਹਾਂ,
ਸੁੱਖ ਉਦੋਂ ਹੀ ਆ ਸਕਦਾ ਹੈ ਜਦੋਂ ਤਨ ਅਤੇ ਮਨ ਦੋਨੋਂ ਸੁਖੀ ਹੋਣ। ਤਨ ਨੂੰ ਸੁੱਖ ਰੱਖਣ ਦੇ ਲਈ ਚੰਗੀ ਖੁਰਾਕ ਦੀ ਲੋੜ ਹੈ, ਚੰਗੀ ਨਿਊਟ੍ਰੀਸ਼ਨ ਦੀ ਲੋੜ ਹੈ, ਅਤੇ ਇਸੇ ਤਰ੍ਹਾਂ ਮਨ ਨੂੰ ਚੰਗਾ ਕਰਨ ਦੇ ਲਈ ਤੁਹਾਨੂੰ ਰੀਜ਼ਨੇਬਲ ਹੋਣਾ ਹੋਏਗਾ। ਆਮ ਤੌਰ 'ਤੇ ਆਖਿਆ ਜਾਂਦਾ ਹੈ ਮਨ ਨੂੰ ਪ੍ਰਫੁੱਲਤ ਕਰਨ ਲਈ, ਮਨ ਨੂੰ ਚੰਗਾ ਕਰਨ ਦੇ ਲਈ ਇਸ ਨੂੰ ਚੰਗੇ ਵਿਚਾਰਾਂ ਦੀ ਲੋੜ ਹੈ, ਇਹਨੂੰ ਚੰਗੇ ਵਿਚਾਰਾਂ ਦੀ ਸੋਭਤ ਚਾਹੀਦੀ ਹੈ, ਇਸ ਨੂੰ ਲੌਜੀਕਲੀ ਸਮਝਾਉਣ ਦੀ ਲੋੜ ਪੈਂਦੀ ਹੈ, ਇਸ ਨੂੰ ਗਿਆਨ ਰਾਹੀਂ ਕਾਬੂ ਕਰਨ ਦੀ ਲੋੜ ਹੈ। ਕਿਹਾ ਜਾਂਦਾ ਨਾ ਬਾਣੀ ਦੇ ਅੰਦਰ ਕਿ ਮਨ ਸਮਝਾਵਨ ਕਾਰਨੇ ਕਛੁਅਕ ਪੜ੍ਹੀਏ ਗਿਆਨ, ਕਿ ਜਦ ਤੱਕ ਤੁਸੀਂ ਰੀਜ਼ਨੇਬਲੀ ਮਨ ਦੇ ਨਾਲ ਵਿਚਾਰ ਨਹੀਂ ਕਰੋਗੇ, ਲੌਜੀਕਲੀ ਇਹਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੋਗੇ, ਮਨ ਆਪਣੇ ਆਪ ਵਿੱਚ ਨਹੀਂ ਸਮਝ ਸਕਦਾ, ਇਸ ਨੂੰ ਬੁੱਧੀ ਦੀ ਸਹਾਇਤਾ ਚਾਹੀਦੀ ਚਾਹੀਦੀ ਹੈ। ਅਤੇ ਬੁੱਧੀ ਜਿਹੜੀ ਹੈ ਉਹ ਇੰਟੈਲੀਜੈਂਸ ਨਾਲ ਚੱਲਦੀ ਹੈ, ਉਹ ਇੰਟਲੈਕਟ ਜਿਹੜਾ ਹੈ ਉਹ ਰੀਜ਼ਨ ਅਤੇ ਲੌਜਿਕ ਦੇ ਨਾਲ ਕਾਬੂ ਆਉਂਦਾ ਹੈ, ਅਤੇ ਇਲੌਜੀਕਲ ਚੀਜ਼ਾਂ ਜਦੋਂ ਤੁਸੀਂ ਮਨ ਵਿੱਚ ਧਾਰ ਲੈਂਦੇ ਹੋ ਤਾਂ ਤੁਸੀਂ ਮਾਨਸਿਕ ਤੌਰ 'ਤੇ ਬਿਮਾਰ ਹੋ ਜਾਂਦੇ ਹੋ। ਤੁਹਾਨੂੰ ਮਾਨਸਿਕ ਸਿਹਤ ਦੇ ਲਈ, ਫਾਰ ਯੋਰ ਮੈਂਟਲ ਹੈਲਥ, ਯੂ ਨੀਡ ਟੂ ਹੈਵ ਡੀਲਿੰਗਸ ਇੰਟਲੈਕਚੁਅਲੀ, ਸਾਈਕੋਲੋਜੀਕਲੀ ਸਾਊਂਡ, ਲੌਜੀਕਲੀ ਸਾਊਂਡ, ਐਂਡ ਬੀ ਰੀਜ਼ਨੇਬਲ ਇਨ ਯੂਅਰ ਡੀਲਿੰਗਸ। ਜਿੱਥੇ ਤਨ ਅਤੇ ਮਨ ਸੁਚੱਜਾ ਹੋ ਜਾਏ, ਚੰਗਾ ਹੋ ਜਾਏ, ਤਾਂ ਇਸ ਦਾ ਜ਼ਰੂਰੀ ਅਸਰ ਤੁਹਾਡੀ ਆਤਮਾ 'ਤੇ ਵੀ ਪੈਂਦਾ ਹੈ। ਆਤਮਾ ਦੀ ਗਵਰਨੈਂਸ ਕੀ ਹੈ, ਆਤਮਾ ਬਾਰੇ ਕਿਵੇਂ ਆਤਮਾ ਪ੍ਰਫੁੱਲਤ ਹੁੰਦੀ ਹੈ ਅਤੇ ਪ੍ਰੋਗਰੈਸ ਕਰਦੀ ਹੈ, ਇਹ ਪ੍ਰੋਗਰੈਸ ਕਰਦੀ ਹੈ ਜਦੋਂ ਆਈਡੀਅਲਸ, ਆਦਰਸ਼ ਤੁਸੀਂ ਚੰਗੇ ਉੱਚੇ ਮਿੱਥੇ ਹੋਣ। ਕਿਹਾ ਜਾਂਦਾ ਕਿ ਮਨੁੱਖ ਕੀ ਕਰੇ, ਮਨੁੱਖ ਕਦੇ ਜਿੰਨਾ ਵਿਹਲਾ ਹੋਏਗਾ ਓਨਾ ਖੁਰਾਫਾਤ ਦਾ ਘਰ ਹੋਏਗਾ। ਐਨ ਆਈਡਲ ਮੈਨ ਇਸ ਜਿਹੜਾ ਬਿਲਕੁਲ ਨਿਸ਼ਕਰੇ, ਜਿਹੜਾ ਕੋਈ ਕੰਮ ਨਹੀਂ ਕਰਦਾ, ਨੋ ਐਕਟੀਵਿਟੀ, ਨੋ ਪਰਪਸ, ਡਿਫਾਈਨਡ ਪਰਪਸ ਇਨ ਦੀ ਲਾਈਫ, ਤਾਂ ਉਹ ਕੀ ਹੋਏਗਾ, ਕਈ ਤਰ੍ਹਾਂ ਦੇ ਡਿਪਰੈਸ਼ਨ, ਕਈ ਤਰ੍ਹਾਂ ਦੇ ਮੈਂਟਲ ਡਿਜ਼ੀਜ਼ ਨਾਲ ਗ੍ਰਸਤ ਹੋ ਜਾਂਦਾ। ਅਤੇ ਇਸ ਤੋਂ ਬਚਣ ਦੇ ਲਈ ਜ਼ਰੂਰਤ ਹੈ ਕਿ ਆਪਣੇ ਮਨ ਨੂੰ ਕਿਸੇ ਨਾ ਕਿਸੇ ਕਾਰਜ ਦੇ ਵਿੱਚ, ਉਹਨੂੰ ਰੁਝੇਵੇਂ ਵਿੱਚ ਪਾਉਣਾ। ਖਾਲੀ ਮਨ ਸ਼ੈਤਾਨ ਦਾ ਘਰ, ਅਤੇ ਇਸ ਖਾਲੀ ਮਨ ਨੂੰ ਰੁਝੇਵਾਂ ਲਾਉਣਾ। ਅਤੇ ਰੁਝੇਵਾਂ ਕਿਹੜਾ ਹੁੰਦਾ, ਸਭ ਤੋਂ ਚੰਗਾ ਰੁਝੇਵਾਂ ਕਿਹੜਾ, ਕਿ ਇਹਨੂੰ ਸਿਮਰਨ ਦੇ ਨਾਲ ਜੋੜ ਲਓ, ਪਰਮਾਤਮਾ ਦੀ ਯਾਦ ਦੇ ਨਾਲ ਜੋੜ ਲਓ, ਅਤੇ ਸਰੀਰ ਨੂੰ ਸੇਵਾ ਦੇ ਵਿੱਚ ਲਗਾ ਲਓ। ਜਿੰਨਾ ਤੁਸੀਂ ਕਾਰਜ ਕੀਤਾ, ਜਿੰਨਾ ਤੁਸੀਂ ਦੁਨੀਆ ਦੇ ਸੰਸਾਰਕ ਕਾਰ ਵਿਹਾਰ ਜਿਹੜਾ ਤੁਹਾਡਾ ਹੈ ਉਸ ਨੂੰ ਕਰਨ ਤੋਂ ਬਾਅਦ ਜਿਹੜਾ ਵਿਹਲਾ ਸਮਾਂ, ਉਸ ਨੂੰ ਸਿਮਰਨ ਦੇ ਵਿੱਚ, ਆਪਣੇ ਆਪ ਨੂੰ ਸਿਮਰਨ ਵਿੱਚ ਜੋੜੋ, ਆਪਣੇ ਆਪ ਨੂੰ ਚੰਗੇ ਖਿਆਲਾਂ ਦੇ ਨਾਲ ਜੋੜੋ, ਆਪਣੇ ਆਪ ਨੂੰ ਚੰਗੀਆਂ ਪੁਸਤਕਾਂ ਪੜ੍ਹਨ ਦੇ ਵਿੱਚ ਜੋੜੋ, ਗੁਰਬਾਣੀ ਪੜ੍ਹਨ ਵਿੱਚ, ਸਾਖੀ ਪੜ੍ਹਨ ਦੇ ਵਿੱਚ, ਇਹਨਾਂ ਚੀਜ਼ਾਂ ਵਿੱਚ ਜੋੜਨ ਦੇ ਨਾਲ ਜਿਹੜਾ ਮਨ ਹੈ ਉਹਨੂੰ ਅਜਿਹਾ ਰੁਝੇਵਾਂ ਮਿਲਦਾ ਕਿ ਮਨ ਸ਼ਕਤੀਸ਼ਾਲੀ ਹੁੰਦਾ। ਤੁਹਾਡੀ ਆਤਮਾ ਦੇ ਅੰਦਰ ਆਤਮਕ ਬਲ ਆਉਂਦਾ ਹੈ ਕਿ ਇਹ ਆਤਮਕ ਬਲ ਤੁਹਾਨੂੰ ਚੰਗੀ ਕਾਰਗੁਜ਼ਾਰੀ ਦਿੰਦਾ ਹੈ। ਚੰਗੀ ਕਾਰਗੁਜ਼ਾਰੀ ਦੇ ਲਈ ਜ਼ਰੂਰਤ ਹੈ ਕਿ ਅਸੀਂ ਚੰਗਾ ਸਾਹਿਤ ਪੜ੍ਹੀਏ, ਚੰਗਾ ਲਿਟਰੇਚਰ ਪੜ੍ਹੀਏ, ਔਰ ਸਾਰਿਆਂ ਤੋਂ ਪਰਮਾਨੈਂਟ ਔਰ ਖੁਸ਼ੀ ਦੇਣ ਵਾਲਾ ਜਿਹੜਾ ਲਿਟਰੇਚਰ ਹੁੰਦਾ ਉਹ ਸਕ੍ਰਿਪਚਰਸ ਹੁੰਦੇ ਨੇ, ਕਿਉਂਕਿ ਸਕ੍ਰਿਪਚਰਸ ਜਿਹੜੇ ਨੇ ਜਾਂ ਜਿਹੜੇ ਵੀ ਧਾਰਮਿਕ ਗ੍ਰੰਥ ਹੁੰਦੇ ਨੇ ਉਹ ਮਨੁੱਖ ਦੇ ਅੰਦਰ ਇੱਕ ਆਦਰਸ਼ ਸਾਹਮਣੇ ਰੱਖਦੇ ਨੇ, ਔਰ ਇਹ ਕਦੇ ਵੀ ਪੁਰਾਣੇ ਨਹੀਂ ਹੁੰਦੇ। ਆਮ ਤੌਰ 'ਤੇ ਜਿੰਨਾ ਸਾਹਿਤ ਹੈ, ਜਿਹੜਾ ਦੁਨਿਆਵੀ ਸਾਹਿਤ ਹੈ, ਇਹ ਸਿਰਫ ਇੱਕ ਡੰਗ ਟਪਾਊ, ਇੱਕ ਇਤਨਾ ਐਡਹੋਕ ਹੁੰਦਾ ਅਤੇ ਕੁਝ ਸਮੇਂ ਲਈ ਹੁੰਦਾ। ਲਿਟਰੇਚਰ ਕਦੇ ਵੀ ਐਵਰਗ੍ਰੀਨ ਨਹੀਂ ਹੁੰਦਾ, ਹਮੇਸ਼ਾ ਪ੍ਰਫੁੱਲਤ ਰਹਿਣ ਵਾਲਾ ਨਹੀਂ ਹੁੰਦਾ, ਪਰ ਜਿਹੜਾ ਸਕ੍ਰਿਪਚਰ ਹੈ ਉਹ ਟਾਈਮ ਅਤੇ ਟਾਈਮ ਔਰ ਸਪੇਸ ਤੋਂ ਬਹੁਤ ਅੱਗੇ ਹੁੰਦਾ, ਉਹ ਐਵਰਗ੍ਰੀਨ ਹੁੰਦਾ।
ਜਿੰਨਾ ਵੀ ਸਕ੍ਰਿਪਚਰ ਹੁੰਦਾ ਉਚਾਰਿਆ ਤਾਂ ਕਿਸੇ ਸਮੇਂ ਸਥਾਨ ਦੇ ਉੱਤੇ ਹੁੰਦਾ, ਪਰ ਉਹਦੀਆਂ ਜਿਹੜੀਆਂ ਟੀਚਿੰਗਸ ਨੇ, ਉਹਦੇ ਜਿਹੜੇ ਉਪਦੇਸ਼ ਨੇ, ਉਹ ਸਮੇਂ ਅਤੇ ਸਥਾਨ ਦੀ ਬੰਦਿਸ਼ ਤੋਂ ਮੁਕਤ ਹੁੰਦੇ ਨੇ। ਟਾਈਮ ਐਂਡ ਸਪੇਸ ਦਾ ਜਿਹੜਾ ਉਹਦਾ ਕੰਟਰੋਲ ਹੈ ਉਸ ਤੋਂ ਬਹੁਤ ਅਲੱਗ ਹੁੰਦੇ ਨੇ, ਕਿਉਂਕਿ ਉਹ ਸਦੀਵੀ ਸੱਚ ਨੂੰ ਪਕੜਦੇ ਨੇ। ਉਹ ਜਿਹੜਾ ਪਰਮਾਨੈਂਟ ਟਰੁੱਥ ਹੈ, ਜਿਹੜਾ ਰੱਬੀ ਗਿਆਨ ਹੈ, ਜਿਹੜਾ ਰੱਬੀ ਇਲਹਾਮ ਹੈ, ਉਹ ਸਕ੍ਰਿਪਚਰ ਦੇ ਵਿੱਚ ਹੁੰਦਾ ਹੈ। ਅਤੇ ਇਸ ਦੇ ਲਈ ਸਕ੍ਰਿਪਚਰ ਨੂੰ ਪੜ੍ਹਨਾ, ਸਕ੍ਰਿਪਚਰ ਨੂੰ ਸਮਝਣਾ, ਸਕ੍ਰਿਪਚਰ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ, ਇਹ ਸਾਰਿਆਂ ਤੋਂ ਵੱਡੀ ਖੁਸ਼ੀ ਦੇਣ ਵਾਲਾ, ਆਤਮਕ ਸੁੱਖ ਦੇਣ ਵਾਲਾ, ਆਤਮਕ ਸ਼ਾਂਤੀ ਪਹੁੰਚਾਉਣ ਵਾਲਾ ਅਤੇ ਆਤਮਕ ਤੌਰ 'ਤੇ ਪ੍ਰਫੁੱਲਤ ਕਰਨ ਦੇ ਲਈ ਦਿਸ਼ਾ ਨਿਰਦੇਸ਼ ਵਾਲਾ ਹੁੰਦਾ। ਸੋ ਮਨੁੱਖ ਨੂੰ ਆਪਣੇ ਆਪ ਨੂੰ ਕਿ ਉਹ ਸਿਹਤਮੰਦ ਰਹੇ, ਉਹ ਹੈਲਦੀ ਰਹੇ, ਉਹ ਖੁਸ਼ ਰਹੇ, ਹੈਪੀ ਰਹੇ, ਉਹ ਹਮੇਸ਼ਾ ਖੇਮ ਕੁਸ਼ਲਤਾ ਦੇ ਵਿੱਚ ਜੀਏ, ਉਹ ਵੈਲਬੀਂਗ ਦੇ ਵਿੱਚ ਹੋਵੇ, ਇਸ ਦੇ ਲਈ ਜ਼ਰੂਰਤ ਹੈ ਕਿ ਉਸਦੀ ਸਰੀਰ, ਮਨ ਅਤੇ ਆਤਮਾ ਨੂੰ ਇੱਕ ਸਿਹਤਮੰਦ ਖੁਰਾਕ ਮਿਲਦੀ ਰਹੇ। ਸਰੀਰ ਦੀ ਖੁਰਾਕ ਤਾਂ ਅੰਨ ਪਾਣੀ ਹੈ। ਸਰੀਰ ਦੀ ਖੁਰਾਕ ਜਿਵੇਂ ਅੱਜ ਬਹੁਤ ਇਸ ਦੇ ਉੱਤੇ ਰਿਸਰਚ ਹੋ ਚੁੱਕੀ ਹੈ, ਕਿਹਾ ਜਾਂਦਾ ਕਿ ਸੰਤੁਲਿਤ ਆਹਾਰ ਲੈਣਾ ਚਾਹੀਦਾ, ਬੈਲੈਂਸ ਡਾਈਟ ਹੋਣੀ ਚਾਹੀਦੀ ਹੈ। ਪਰ ਬੈਲੈਂਸ ਡਾਈਟ ਦੇ ਵਿੱਚ ਤੁਹਾਨੂੰ ਇਹ ਧਿਆਨ ਰੱਖਣ ਦੀ ਲੋੜ ਹੈ, ਅੱਜ ਦੀ ਦੌੜ ਭੱਜ ਦੀ ਜ਼ਿੰਦਗੀ ਦੇ ਅੰਦਰ ਬਹੁਤੇ ਲੋਕ ਫਾਸਟ ਫੂਡਸ ਦੇ ਪਿੱਛੇ ਭੱਜਦੇ ਹੈ, ਕਿਉਂਕਿ ਉਹਨਾਂ ਕੋਲ ਇੰਨਾ ਸਮਾਂ ਨਹੀਂ ਕਿ ਉਹ ਇਹ ਸੋਚ ਸਕਣ, ਵਿਚਾਰ ਸਕਣ ਕਿ ਉਹਨਾਂ ਦੇ ਸਾਹਮਣੇ ਹੈ ਕਿ ਹੁਣ ਭੁੱਖੇ ਹਾਂ, ਭੁੱਖ ਲੱਗੀ ਹੋਈ ਹੈ ਅਤੇ ਕੁਝ ਨਾ ਕੁਝ ਖਾ ਲਈਏ, ਸਮਥਿੰਗ ਟੂ ਮੰਚ ਬੀ ਗਿਵਨ ਟੂ ਆਸ, ਆਈ ਐਮ ਵੈਰੀ ਹੰਗਰੀ। ਔਰ ਜਿਨ੍ਹਾਂ ਨੇ ਪਲੈਨ ਕਰਨਾ ਹੈ, ਜਿਨ੍ਹਾਂ ਨੇ ਸੋਚਣਾ ਹੈ ਕਿ ਕਿਹੜੀ ਚੀਜ਼ ਦਿੱਤੀ ਜਾਏ, ਦੇਰ ਆਰ ਲਾਜ਼ ਇਨ ਡਿਫਰੈਂਟ ਕੰਟਰੀਜ਼ ਕਿ ਜੋ ਕੁਝ ਤੁਸੀਂ ਸਰਵ ਕਰ ਰਹੇ ਹੋ ਉਹ ਫਰੈਸ਼ ਹੈ, ਉਹ ਨਿਊਟ੍ਰੀਸ਼ੀਅਸ ਹੈ, ਉਹ ਬੱਚੇ ਦੀ ਵੱਡੇ ਜਾਂ ਹੋਰਾਂ ਦੀ ਸਿਹਤ ਦੇ ਲਈ ਚੰਗਾ ਹੈ। ਧਿਆਨ ਰੱਖਣ ਵਾਲੀ ਜਿਹੜੀ ਸਾਰਿਆਂ ਤੋਂ ਵੱਡੀ ਗੱਲ ਹੈ, ਬੈਲੈਂਸ ਡਾਈਟ ਡਿਫਰਸ ਫਰੋਮ ਇਨਫੈਂਟ ਟੂ ਚਾਈਲਡ, ਚਾਈਲਡ ਟੂ ਅਡਲਟ, ਅਡਲਟ ਟੂ ਓਲਡ ਏਜ। ਤੁਹਾਡੀ ਏਜ ਦੇ ਅਨੁਸਾਰ ਤੁਹਾਡਾ ਜਿਹੜਾ ਖਾਣਾ ਪੀਣਾ ਹੈ ਉਹ ਬਦਲਣਾ ਚਾਹੀਦਾ ਹੈ, ਬਦਲਿਆ ਹੋਣਾ ਚਾਹੀਦਾ, ਕਿਉਂਕਿ ਜਿੰਨੀ ਓਲਡ ਏਜ ਹੋ ਜਾਏਗੀ ਤੁਹਾਡਾ ਡਾਈਜੈਸ਼ਨ ਕਮਜ਼ੋਰ ਹੋ ਜਾਂਦਾ ਹੈ। ਇਨਫੈਂਟ ਜਿਹੜਾ ਛੋਟਾ ਬੱਚਾ ਹੈ, ਜੰਮਦਾ ਬੱਚਾ ਹੈ, ਜਦ ਤੱਕ ਹਲੇ ਜਵਾਨੀ ਨਹੀਂ ਆਈ ਤਾਂ ਵਾਰ ਵਾਰ ਭੁੱਖ ਲੱਗਦੀ ਹੈ, ਹਰ ਦੋ ਘੰਟੇ ਬਾਅਦ ਲੱਗਦਾ ਕਿ ਕੁਝ ਨਾ ਕੁਝ ਖਾਈਏ। ਅਤੇ ਆਮ ਤੌਰ 'ਤੇ ਜਿਹੜੇ ਪਲੈਨਰਸ ਨੇ ਉਹ ਕਿਹਾ ਕਰਦੇ ਨੇ ਕਿ ਈਚ ਐਂਡ ਐਵਰੀ ਸਨੈਕ ਇਨ ਬਿਟਵੀਨ ਦ ਮੀਲਸ ਸ਼ੁੱਡ ਆਲਸੋ ਬੀ ਨਿਊਟ੍ਰੀਸ਼ੀਅਸ ਐਂਡ ਦੇ ਸ਼ੁੱਡ ਬੀ ਪਲੈਨਡ ਆਫ ਜੁਡੀਸ਼ੀਅਸਲੀ, ਕਿ ਜਿਹੜਾ ਤੁਸੀਂ ਖਾਣਾ ਦੋ ਖਾਣਿਆਂ ਦੇ ਵਿਚਕਾਰ, ਮੰਨ ਲਓ ਬ੍ਰੇਕਫਾਸਟ ਕੀਤਾ, ਲੰਚ ਕੀਤਾ, ਹਾਲੇ ਵਿੱਚ ਸਮਾਂ ਹੈਗਾ, ਪਰ ਜਿਹੜਾ ਗਰੋਇੰਗ ਬੱਚਾ ਉਹਨੂੰ ਤਾਂ ਉਸ ਵੇਲੇ ਵੀ ਭੁੱਖ ਲੱਗ ਜਾਏਗੀ, ਕਿਉਂਕਿ ਉਹਦੀ ਡਿਵਲਪਮੈਂਟ ਨੀਡਸ ਐਸੀਆਂ ਨੇ ਕਿ ਉਹਨੂੰ ਜ਼ਿਆਦਾ ਭੋਜਨ ਚਾਹੀਦਾ। ਇਸ ਲਈ ਸਾਨੂੰ ਇਹ ਪਲੈਨ ਕੌਨਸ਼ੀਅਸਲੀ ਪਲੈਨ ਕਰਨ ਦੀ ਲੋੜ ਹੈ ਕਿ ਸਾਡੀ ਉਮਰ ਦਾ ਕਿਹੜਾ ਪੜਾਅ ਹੈ, ਉਹਦੇ ਅਨੁਸਾਰ ਖੁਰਾਕ ਖਾਧੀ ਜਾਏ। ਸਮਾਂ ਉਹ ਵੀ ਹੁੰਦਾ ਸੀ ਜਦੋਂ ਘਿਓ ਅਤੇ ਇੰਨੀਆਂ ਚੀਜ਼ਾਂ ਤੁਹਾਡੇ ਸਰੀਰ ਨੂੰ ਬਾਹਲੀਆਂ ਚਾਹੀਦੀਆਂ ਸਨ, ਯੂ ਨੀਡਿਡ ਆਇਲ, ਬਟਰ ਐਂਡ ਸੱਚ ਰਿਚ ਫੂਡਸ, ਪਰ ਯੂਅਰ ਨੇਚਰ ਆਫ ਵਰਕ ਵਾਸ ਸੱਚ ਕਿ ਵਟ ਐਵਰ ਯੂ ਨੀਡ ਦੈਟ ਵਰ ਡਾਈਜੈਸਟਿਡ ਈਜ਼ਲੀ ਐਂਡ ਯੂਅਰ ਕਲੋਰੀਜ਼ ਵਰ ਬਰਨ। ਬਟ ਨਾਓ ਟੂਡੇਜ਼ ਜਿਹੜੀ ਅੱਜ ਦੀ ਤਰਜ਼ ਜ਼ਿੰਦਗੀ ਹੈ ਉਹ ਇਹੋ ਜਿਹੀ ਹੈ, ਇੰਨੀ ਦੌੜ ਭੱਜ ਵਾਲੀ ਹੈ, ਯੂ ਡੋਂਟ ਹੈਵ ਟਾਈਮ ਈਵਨ ਟੂ ਪਲੈਨ ਯੂਅਰ ਫੂਡ। ਸੋ ਦਿਸ ਸ਼ੁੱਡ ਬੀ ਸੱਚ ਦੈਟ ਯੂ ਸ਼ੁੱਡ ਪਲੈਨ ਇਟ ਕੌਨਸ਼ੀਅਸਲੀ ਐਂਡ ਜੁਡੀਸ਼ੀਅਸਲੀ। ਇਸੇ ਤਰ੍ਹਾਂ ਸਾਰੇ ਜਿਹੜੇ ਹੁਣ ਮਰਦ ਅਤੇ ਤੀਵੀਂ ਹੈ ਉਹਨਾਂ ਦੇ ਵਿੱਚ ਵੀ ਖੁਰਾਕ ਦਾ ਫਰਕ ਹੈ, ਜਿਵੇਂ ਔਰਤ ਨੂੰ ਘੱਟ ਚਾਹੀਦਾ
ਪਰ ਕੁਝ ਮਿਨਰਲਸ ਐਸੇ ਨੇ ਜਿਵੇਂ ਬਹੁਤ ਚਾਹੀਦੇ ਨੇ, ਜਿਵੇਂ ਆਇਰਨ ਹੈ ਔਰਤ ਨੂੰ ਜ਼ਿਆਦਾ ਚਾਹੀਦਾ। ਸੋ ਅਕੋਰਡਿੰਗਲੀ ਜੋ ਸਾਡੀਆਂ ਲੋੜਾਂ ਨੇ ਉਹਦੇ ਅਨੁਸਾਰ ਆਪਣੀ ਖੁਰਾਕ ਦੀ ਵਿਉਂਤਬੰਦੀ ਕਰਨੀ ਚਾਹੀਦੀ ਹੈ। ਵੀ ਸ਼ੁੱਡ ਪਲੈਨ ਅਵਰ ਫੂਡ ਅਵਰ ਡਾਇਟ ਜੁਡੀਸ਼ੀਅਸਲੀ ਐਂਡ ਕੌਨਸ਼ੀਅਸਲੀ। ਇਸੇ ਤਰ੍ਹਾਂ ਹੁਣ ਜਦੋਂ ਮਨ ਦੀ ਗੱਲ ਆਉਂਦੀ ਹੈ ਤਾਂ ਮਨ ਦੇ ਅੰਦਰ ਅਸੀਂ ਬਹੁਤ ਸਾਰੇ ਖਿਆਲ ਸਾਡੇ ਮਨ ਵਿੱਚ ਉਪਜਦੇ ਨੇ, ਕਿਉਂਕਿ ਹਰ ਵੇਲੇ ਮਨ ਜਿਹੜਾ ਸੰਕਲਪ ਅਤੇ ਵਿਕਲਪਾਂ ਦੇ ਵਿੱਚ ਹਰ ਵੇਲੇ ਰੁੱਝਿਆ ਰਹਿੰਦਾ। ਉਹ ਇਹ ਦੇਖਦਾ ਕਿ ਮੇਰੇ ਇਫ ਆਈ ਐਮ ਨੋਟ ਏਬਲ ਟੂ ਅਚੀਵ ਦਿਸ, ਇਮੀਡੀਏਟਲੀ ਜਿਹੜਾ ਮਨ ਹੈ ਅਵਰ ਮਾਇੰਡ ਦੈਟ ਇਮੀਡੀਏਟਲੀ ਪੁੱਟ ਫਾਰਡ ਐਨ ਅਨਦਰ ਅਲਟਰਨੇਟਿਵ। ਸੋ ਟੂ ਗੋ ਫਾਰ ਅਲਟਰਨੇਟਿਵ ਐਂਡ ਟੂ ਚੂਜ਼ which alternative is important for me, man will take aid of Buddha intelligence. So we are to do mental exercises so that our logical faculties are sharpened, we are reasonable in dealing with ourselves. As Darwin has said that there is struggle at two levels. One struggle is interspecies and another struggle is intraspecies. Human beings are struggling with other human beings for time, for space and food. And we are also at a time struggling with other species. But psychologists say that there is a third struggle. We are to struggle with ourselves. We are to struggle the self which is within ourselves, and we are always struggling between our wishes, between our wants, between our aims. I want to achieve this, but there are no resources to achieve that, or assi us de layi struggle karne hai. At times jehdi saadi andar di awaaz hai, jehdi saadi ਆਮ ਤੌਰ 'ਤੇ ਜਿਹਨੂੰ ਇਨੀਟੂਏਟਿਵ ਥਿੰਕਿੰਗ ਕਿਹਾ ਜਾਂਦਾ ਹੈ, ਅਤੇ ਉਹ ਜਿਹੜੀ ਅੰਦਰ ਦੀ ਆਵਾਜ਼ ਹੈ, ਜਿਹੜੀ ਅੰਦਰ ਦੀ ਸੂਝ ਹੈ, ਉਹ ਸਾਨੂੰ ਬਾਰ ਬਾਰ ਕੁਚੇਟਦੀ ਹੈ ਜਦੋਂ ਵੀ ਅਸੀਂ ਗਲਤ ਕੰਮ ਕਰਦੇ ਹੋਈਏ। ਅਤੇ ਸਾਨੂੰ ਵੀ ਮਸਟ ਲਿਸਨ ਦਿਸ ਸਟਲ ਵਾਇਸ ਦੈਟ ਇਜ਼ ਕਮਿੰਗ ਫਰੋਮ ਵਿਦਇਨ। ਅਤੇ ਜਦੋਂ ਅਸੀਂ ਉਸ ਆਵਾਜ਼, ਉਸ ਵਿਦਇਨ ਜਿਹੜੀ ਅੰਦਰ ਦੀ ਆਵਾਜ਼ ਹੈ, ਉਹਦੇ ਪ੍ਰਤੀ ਜੇਕਰ ਅਸੀਂ ਸੱਚੇ ਹੋਣਾ ਸ਼ੁਰੂ ਕਰ ਦੇਈਏ ਤਾਂ ਸਾਡਾ ਮਨ ਕਦੇ ਵੀ ਪਰੇਸ਼ਾਨ ਨਹੀਂ ਹੋਏਗਾ। ਸਾਡੇ ਮਨ ਦੇ ਅੰਦਰ ਜਿਹੜੀਆਂ ਡਿਜ਼ੀਜ਼ ਨੇ, ਜਿਨ੍ਹਾਂ ਨੂੰ ਮੈਂਟਲ ਡਿਜ਼ੀਜ਼ ਕਿਹਾ ਜਾਂਦਾ, ਉਸ ਤੋਂ ਅਸੀਂ ਬੜੀ ਦੂਰ ਹੋਵਾਂਗੇ। ਮੈਂਟਲ ਡਿਜ਼ੀਜ਼ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਮੈਨੀ ਆਫ ਦੀ ਸਾਈਕੈਟ੍ਰਿਸਟ ਦੇ ਸੇ ਕਿ ਸਭ ਤੋਂ ਵੱਡਾ ਜਿਹੜਾ ਕਾਰਨ ਹੈ ਕਿ ਮਨੁੱਖ ਆਪਣੇ ਆਪ ਨੂੰ ਲੋਨਲੀਲੈਸ ਫੀਲ ਕਰਦਾ। ਉਹ ਕਹਿੰਦਾ ਮੇਰਾ ਕੋਈ ਸਾਥੀ ਨਹੀਂ। ਮੈਨੂੰ ਇੱਥੇ ਮੁਹੰਮਦ ਸਾਹਿਬ ਦੀ ਉਹ ਗੱਲ ਯਾਦ ਆਉਂਦੀ ਹੈ ਕਿ ਜਦੋਂ ਮੱਕੇ ਤੋਂ ਮਦੀਨਾ ਗਏ ਤਾਂ ਉਹਨਾਂ ਦੇ ਚਾਚਾ ਅੱਬੂ ਕਹਿੰਦੇ ਮੁਹੰਮਦ ਜੀ ਨਾ ਹਮ ਅਕੇਲੇ ਪੜ ਗਏ। ਅਤੇ ਮੁਹੰਮਦ ਸਾਹਿਬ ਨੇ ਬੜੇ ਜਾਹੋ ਜਲਾਲ ਵਿੱਚ ਆਖਿਆ ਸੀ ਕਿਵੇਂ ਅਸੀਂ ਇਕੱਲੇ ਹੋ ਗਏ ਕਿ ਅੱਲਾ ਤਾਲਾ ਸਾਡੇ ਨਾਲ ਨਹੀਂ? ਹਾਂ, ਜੇ ਇਹ ਮਹਿਸੂਸੀਅਤ ਸਾਡੇ ਅੰਦਰ ਆ ਜਾਏ ਕਿ ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਅਤੇ ਸਦਾ ਸੰਭਾਲੇ, ਅਤੇ ਜਦੋਂ ਮਹਿਸੂਸ ਕਰਨਾ ਸ਼ੁਰੂ ਕਰੀਏ ਕਿ ਮੇਰੇ ਨਾਲ ਕੋਈ ਹੈ, ਦੇਰ ਇਜ਼ ਸਮਥਿੰਗ ਬਿਸਾਈਡਸ ਮੀ, ਦੇਰ ਇਜ਼ ਸਮਥਿੰਗ ਵਿਚ ਇਜ਼ ਲੁਕਿੰਗ, ਵਿਚ ਇਜ਼ ਓਵਰਸ਼ੈਡੋਇੰਗ ਮੀ ਐਂਡ ਵਿਚ ਇਜ਼ ਪ੍ਰੋਟੈਕਟਿੰਗ ਮੀ। ਰੱਬ ਦੀ ਜਦੋਂ ਅਸੀਂ ਆਪਣੇ ਨਾਲ ਮਹਿਸੂਸੀਅਤ ਰੱਖਦੇ ਹਾਂ ਤਾਂ ਉਸ ਵੇਲੇ ਸਾਡੇ ਬੋਲੇ ਜਿਹੜੇ ਦੁੱਖ ਨੇ ਉਹ ਖਤਮ ਹੋ ਜਾਂਦੇ ਨੇ। ਤਾਂ ਰੱਬ ਨੂੰ ਹਮੇਸ਼ਾ ਨਾਲ ਸਮਝਣਾ, ਰੱਬ ਦੀ ਹੋਂਦ ਨੂੰ ਅੰਦਰ ਮਹਿਸੂਸੀਅਤ ਕਰਨਾ, ਅਤੇ ਮਨ ਦੇ ਵਿੱਚ ਇਹ ਵਿਸ਼ਵਾਸ ਮੈਂ ਤਾਂ ਕਦੀ ਇਕੱਲਾ ਹਾਂ ਹੀ ਨਹੀਂ, ਤਾਂ ਤੁਹਾਡੇ 90% ਜਿਹੜੀਆਂ ਮੈਂਟਲ ਪ੍ਰੋਬਲਮਸ ਨੇ ਉਹ ਤੁਹਾਡੇ ਮਨ ਤੋਂ ਦੂਰ ਹੋ ਜਾਂਦੀਆਂ ਨੇ। ਮਨ ਤੋਂ ਦੂਰ ਪ੍ਰੋਬਲਮ ਉਦੋਂ ਹੀ ਹੋ ਜਾਂਦੀਆਂ ਨੇ ਜਦੋਂ ਅਸੀਂ ਮਨ ਦੇ ਪ੍ਰਤੀ ਸੱਚੇ ਹੋ ਜਾਂਦੇ ਹਾਂ। ਮਨ ਦੇ ਹੈ ਹੀ ਤਾਂ ਦੋ ਭਾਗ, ਇੱਕ ਅਨਮਨ ਇਨਮਨ ਹੈ, ਇੱਕ ਉਨਮਨ ਹੈ।
उन मन ओ मन है जड़ा आत्मक सुख दे विच जीना चाहुंदा है, जड़ा आत्मक तौर ते प्रफुल्लत होना चाहुंदा है। ते इन मन है जड़ा शरीर दियां वादियां दी गल सुनदा है ते शरीर दियां लोड़ां दी पूर्ति दे लई अपनियां डिमांड्स रखदा है। ते जेकर साडी अरदास कबूल हो जाए, सिखां दा मन नीवां मत उच्ची, जे मन नीवा हो जाए मत उच्ची हो जाए, साडियां डीलिंग्स सारियां सारियां लॉजिकल ते रीजनेबल हो जाणगियां। असी मेंटली उदों ही डिजीज्ड होने हाँ, साडे मेंटल डिसऑर्डरस उदों ही पैदा होंदे ने जदों असी ए अनरीजनेबल होंदे हाँ। रियलिटी तो थोड़ी जिनी है, असी इमेजिनेशन दे नाल प्रॉब्लम्स इन्नियां वड्डियां कर दिंदे हां जिन्हां नूं असी इनवर्टेड ट्राइंगल दे नाल दसदे हां। इट इज़ इनवर्टेड ट्राइंगल इज़ नॉट रेस्टिंग ऑन इट्स बेस, इट इज़ रेस्टिंग ऑन एपेक्स एंड इट कैनॉट स्टैंड फॉर ए वाइल। सिमिलरली मन दे विच सच्चाई तो है निक्की जी, पर असी अपनी कल्पना दे नाल सोच सोच के उस समस्या नूं इन्ना वड्डा कर लिया है कि वो जड़ी त्रिभुज है वो बेस ते ना आधार ते ना खलो के वो एपेक्स अपनी चोटी ते खड़ी है, ते चोटी ते खड़े कदे बैलेंस नहीं हो सकती। इवें साडे मन दी अवस्था है, मन नूं जे टिकाणा है ਤਾਂ ਰੀਜ਼ਨ ਦੇ ਉੱਤੇ, ਲੌਜਿਕ ਦੇ ਉੱਤੇ ਅਤੇ ਉਹ ਗਿਆਨ ਦੇ ਉੱਤੇ ਟਿਕੇਗਾ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਤੋ ਪਰਮਾਤਮਾ ਅੱਗੇ ਅਰਦਾਸ ਕਰਦੇ ਰਹੀਏ, ਪਰਮਾਤਮਾ ਕੋਲੋਂ ਇਹ ਮੰਗ ਮੰਗਦੇ ਰਹੀਏ, ਦਾਤਾ ਤੁਸੀਂ ਸਾਨੂੰ ਆਪਣਾ ਗਿਆਨ ਬਖਸ਼ੋ ਤਾਂ ਕਿ ਅਸੀਂ ਇਸ ਮਨ ਨੂੰ ਸਮਝਾ ਸਕੀਏ, ਇਸ ਚਾਰੋਂ ਪਾਸੇ ਭੱਜਦੇ ਮਨ ਨੂੰ ਸਮਝਾਉਣ ਦਾ ਜਿਹੜਾ ਤਰੀਕਾ ਹੈ ਉਹ ਹੈ ਗੁਰਬਾਣੀ ਸੰਗ ਲਾਗ ਰਹੋ। ਮੈਂ ਜੇ ਗੁਰਬਾਣੀ ਦੇ ਨਾਲ ਜੁੜ ਜਾਵਾਂ, ਜੇ ਮੈਂ ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਲਵਾਂ, ਤਾਂ ਬਹੁਤ ਸਾਰੀਆਂ ਜਿਹੜੀਆਂ ਮਾਨਸਿਕ ਸਮੱਸਿਆਵਾਂ ਨੇ ਉਹਨਾਂ ਤੋਂ ਮੈਂ ਦੂਰ ਹੋ ਜਾਵਾਂਗਾ। ਮਨ ਨੂੰ ਸਮਝਾ ਲਿਆ, ਮਨ ਨਿਰਮਲ ਹੋ ਗਿਆ, ਜੀਉ ਮੈਲੇ ਬਾਹਰੋਂ ਨਿਰਮਲ। ਅੰਦਰ ਦਾ ਜੀੜਾ ਤਾਂ ਮੈਲਾ ਹੈ, ਬਾਹਰੋਂ ਮੈਂ ਨਿਰਮਲ ਬਣ ਕੇ ਕੀ ਕਰਨਾ? ਜੀਆ ਤਾਂ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਅਤੇ ਜੇ ਅੰਦਰ ਦਾ ਜੀੜਾ ਵੀ ਮੇਰਾ ਨਿਰਮਲ, ਬਾਹਰੋਂ ਵੀ ਨਿਰਮਲ, ਅਤੇ ਸਤਿਗੁਰ ਕੀ ਕਰਨੀ ਕਮਾਣੀ। ਇਫ ਆਈ ਟਰਾਂਸਫਾਰਮ ਮਾਈ ਪਰਸਨੈਲਿਟੀ ਐਜ਼ ਪਰ ਦੀ ਡਿਕਟਮ ਆਫ ਗੁਰਬਾਣੀ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ, ਦੀ ਬਾਣੀ ਹੈਜ਼ ਕਮ ਫਰੋਮ ਗੋਡ, ਦੀ ਗੋਡ ਹੈਜ਼ ਬੀਨ ਰਿਵੀਲਡ ਥਰੂ ਗੁਰਬਾਣੀ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਮੇਲਾ ਲਓ। ਮੈਂ ਆਪੂ ਬੋਲਣਾ ਜਾਣਦਾ, ਮੈਂ ਕਿਹਾ ਸਭ ਹੁਕਮ ਆਓ ਜੀਓ। ਹੋਲ ਆਫ ਗੁਰਬਾਣੀ ਇਜ਼ revelation of God. What is for us? What is good for us? How we should spend our life? It is ordained by Gurbani. So, je asi Gurbani nu padhiye, Gurbani nu samjhiye, Gurbani vich ditte shabd nu bujhiye, Gurbani de hukam nu bujhiye, taan saadi home da naas hunda hai. Te home dheerag rog hai, ਦਾਰੂ ਵੀ ਇਸ ਮਾਏ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ, ਸ਼ਬਦ ਦੀ ਕਮਾਈ, ਸ਼ਬਦ ਅਨੁਸਾਰ ਆਪਣੇ ਆਪ ਨੂੰ ਢਾਲਣਾ, ਮੇਕਿੰਗ ਅਵਰ ਵਿਲ ਇਨ ਟਿਊਨ ਟੂ ਦੀ ਗੋਡਸ ਵਿਲ ਇਜ਼ ਦਾ ਕੀ ਫਾਰ ਹੈਲਥ, ਫਾਰ ਹੈਪੀਨੈਸ ਐਂਡ ਫਾਰ ਵੈਲਬੀਇੰਗ। ਸੋ ਹੈਲਥ, ਹੈਪੀਨੈਸ ਐਂਡ ਵੈਲਬੀਇੰਗ ਵਿਲ ਆਟੋਮੈਟਿਕਲੀ ਵੀ ਕਮ ਅਸੀਂ ਬਾਣੀ ਨੂੰ ਪੜ੍ਹੀਏ। ਅਤੇ ਪਰਮਾਤਮਾ ਵੱਲੋਂ ਦਿੱਤਾ ਇਹ ਸਾਰਾ ਕੁਛ, ਪਰਮਾਤਮਾ ਨੇ ਜੈ ਪ੍ਰਸਾਦ ਛਤੀ ਅੰਮ੍ਰਿਤ ਖਾਏ ਤਿਸ ਠਾਕੁਰ ਕੋ ਰਖ ਮਨਵਾਏ, ਜੈ ਪ੍ਰਸਾਦ ਬਸੈ ਸੁਖ ਮੰਦਰ ਤਿਸੇ ਤੇ ਆਏ ਸਦਾ ਮਨ ਅੰਦਰ। ਇਟਸ ਦ ਥੈਂਕਸ ਗਿਵਿੰਗ ਕਿ ਵੱਟ ਐਵਰ ਪ੍ਰੋਵੀਜ਼ਨਸ ਹੈਵ ਬੀਨ ਗਿਵਨ ਬਾਏ ਦੀ ਗੋਡ, ਵੀ ਸ਼ੁੱਡ ਰੈਗੂਲਰਲੀ ਥੈਂਕਸ ਗਿਵਿੰਗ ਐਂਡ ਆਸਕ ਸੱਚੇ ਪ੍ਰੇਅਰ, ਦਾਤਾ ਆਪਣੀ ਯਾਦ ਸਾਡੀ ਝੋਲੀ ਵਿੱਚ ਪਾ ਦਿਓ,
ਦਾਤਾ ਅਸੀਂ ਤੁਹਾਨੂੰ ਭੁੱਲੀਏ ਨਹੀਂ, ਤੂੰ ਸਾਨੂੰ ਭੁਲਾਈ ਨਾ, ਅਤੇ ਜੇ ਇਹ ਸਾਡੇ ਆ ਜਾਏ ਤਾਂ ਅਸੀਂ ਸਿਹਤ ਖੁਸ਼ਹਾਲੀ ਅਤੇ ਸਿਹਤਯਾਬੀ ਦੇ ਵਿੱਚ ਜੀਵੀਏ। ਇਹਨਾਂ ਅੱਖਰਾਂ ਦੇ ਨਾਲ ਖਿਮਾ ਦੇ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।